द खालस टीवी नाल मोह करन वाले दोस्तों साढ़े रोजाना के शो खालस चर्चा विच थोड़ा तह दिलों स्वागत है। होस्ट कमलजीत सिंह बणवैद दी सत श्री अकाल। एक दिन भले पुरश नूं रात नूं नींद ना आवे, बड़ा ही उपराम नज़र आ रहा सी। उन्हें चाह पीती, एलप्रैक्स की गोली ली, पर उहदी जिहड़ी पिट्ठ आ उह मंजे नाल ना लगे। उन्हें हार के सोचा कि रब दे घर तो वड्डी कोई ढोई नहीं। वो रात 2:30 बजे उठ के गुरद्वारा साहब दर्शन लई चले गया। गुरद्वारा दर्शन करन लई जदों वह दरबार हाल विच दाखल होया तां उसने देखिया कि उत्थे एक खुंजे एक होर व्यक्ति जिहड़ा आ वह उस तो भी वध उदास बैठा। वह श्री गुरु गोबिंद साहब नूं नतमस्तक होने तो बाद जदों उस भाई साहब वल नूं वधिया तां उहने देखिया कि उहदी अखां विच अथरू सन। भाई साहब ने उत्थे उदास बैठे व्यक्ति नूं पुछिया कि तू तां मेरे नाल वी वध उदास है, तू को मैनूं अपनी समस्या दस जे मैं तेरा हल कर सकता होवां। उत्थे पहलां ही बैठे सज्जन ने दस्सिया कि उसकी पत्नी हस्पताल विच गंभीर बीमार है, तो डॉक्टर ने कह दिता कि जे भड़क नूं ऑपरेशन नहीं हुंदा तां इहदे जिहड़े बचन दे असार आ उह लगभग खत्म आ। भाई साहब ने अपने बोझे नूं हथ पाया तो जिन्ने पैसे सी सारे कढ के उहदी हथेली ते रख दित्ते। इहदे नाल ही भाई साहब ने अपना जिहड़ा विजिटिंग कार्ड भी कढ़िया बटुए विच्चों, ते उस भले सज्जन नूं जिहड़ा उत्थे पहलां ही गुरु घर विच बड़ा उदास बैठा सी, जिहदियां अखां विच्चों हंझू तिप तिप कर रहे सन, उहनूं कार्ड देण दी कोशिश कीती तां उस भले मनुख ने कार्ड लैण तों इह ना कर दित्ता। पर फिर उस सज्जन ने कहा कि जे तेरा इन्हां पैसों नाल ना सरिया तां तूं इह कार्ड रख लै, मेरे घर का पता उपर फोन नंबर लिखिया, तो मुड़ के मैनू दुबारा अप्रोच कर ली, मैं तैनू होर जी मदद आ वह भी कर दाँगा। तो उस भले पुरश का अगे तो जवाब यह सी कि मेरे को एड्रैस है। पैसे देने वाला बड़ा हैरान होया कि मैं तो इहनू एड्रैस दिता ही नहीं, ये को एड्रैस कितों आ। तो अगे तो उन्हें जो निम्रता नाल जवाब दिता जां उहदे जो कुछ अंदरों निकलिया वह बड़ा कमाल दा सी। उन्हें कहा कि मेरे कोले उहदा एड्रैस है जिन्हें तैनू रात 2:30 बजे मेरे कोले भेजिया। गल सबर दी आ, एक बन्ने मैं सबर उस भले पुरश दा दस रहा जिन्हें जो मिलिया इलाज जोगे पैसे उस तो बाद जिहड़ी रकम आ उह लैण तों ना कर दित्ती, जां आपां कह लईए कि उन्हें उस समर्थ गुरु ते जिहड़ा अपना भरोसा अटल भरोसा जिहड़ा आ उह प्रगट कीता। पर दूजे बन्ने मैं गल करन जा रहा बादल क्या दी, जिन्हां उत्ते एक जिहड़ा नवां केस चलदा, चाहे पुराना आ एक नवे केस विच जिहड़ा आ एक नवां जिहड़ा इस वेले एक्शन होया उहनूं लै के जिहड़ा आ वड्डी जिहड़ी चर्चा हो रही आ, क्योंकि उस भले पुरश दे उल्ट बादलों बारे मन्निया जा रहा कि चाहे ये देश विदेश विच अरबां खरबां दी जिहड़ी प्रॉपर्टी आ उह बणाई बैठे आ, पर इहनां दे मन च संतोख नहीं, उह जिहड़ा रब उपर वाला उहदे ते हाले तक जिहड़ा शायद अटल विश्वास नहीं बणिया। गल मैं नवे केस की करदा। बलवंत सिंह खेड़ा नां दे एक पुरश ने हुशियारपुर की अदालत में बादल ते केस पाया कि उन्होंने संविधान के उल्ट जाके भारत के चोण कमिशन गुरद्वारा चोण कमिशन नूं दो अलग अलग डाकूमेंट्स पेश किए जिहदे सिर ते वह चोणां लड़नियां चाहते सन, और इस नूं जिहड़ा दो अलग अलग डाकूमेंट्स आ ਉਹ ਨੂੰ ਵੱਡਾ ਫਰਾਡ ਦੱਸਿਆ ਗਿਆ, ਧੋਖਾਧੜੀ ਦੱਸਿਆ ਗਿਆ, ਉਹ ਵੀ ਭਾਰਤ ਦੇ ਸੰਵਿਧਾਨ ਨਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਲੜਨ ਲਈ ਜਿਹੜਾ ਚੋਣ ਕਮਿਸ਼ਨ ਕੋਲ ਡਾਕੂਮੈਂਟਸ ਪੇਸ਼ ਕੀਤੇ ਆ ਉਹਦੇ ਵਿੱਚ ਕਿਹਾ ਗਿਆ ਕਿ ਇਹ ਇੱਕ ਜਿਹੜੀ ਧਾਰਮਿਕ ਸੰਸਥਾ ਆ ਸ਼੍ਰੋਮਣੀ ਅਕਾਲੀ ਦਲ। ਦੂਜੇ ਬੰਨੇ ਜਿਹੜਾ ਭਾਰਤੀ ਚੋਣ ਕਮਿਸ਼ਨ ਕੋਲ ਐਫੀਡੈਵਿਟ ਦਿੱਤਾ ਗਿਆ ਉਹ 'ਚ ਕਿਹਾ ਕਿ ਇਹ ਇੱਕ ਧਰਮ ਨਿਰਪੱਖ ਸੈਕੂਲਰ ਪਾਰਟੀ ਆ। ਸੋ ਜਿਹੜੇ ਦੋਨੇ ਹੀ ਐਫੀਡੈਵਿਟ ਆ ਇਹ ਬਲਵੰਤ ਸਿੰਘ ਖੇੜਾ ਦੇ ਹੱਥ ਲੱਗ ਗਏ। ਬਲਵੰਤ ਸਿੰਘ ਖੇੜਾ ਨੇ ਅਦਾਲਤ ਵਿੱਚ
ਧੋਖਾਧੜੀ ਦੇ ਧਰਾਵਾਂ ਦੇ ਤਹਿਤ ਜਿਹੜਾ ਕੇਸ ਹੈ ਉਹ ਦਰਜ ਕਰ ਦਿੱਤਾ। ਬਾਦਲ ਕੇ ਅਤੇ ਉਹਨਾਂ ਦੇ ਖਸਮ ਖਾਸ ਦਲਜੀਤ ਸਿੰਘ ਚੀਮਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਪ੍ਰਧਾਨ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਕੇਸ ਦਾਇਰ ਕਰ ਦਿੱਤਾ ਕਿ ਜਿਹੜਾ ਇਹ ਕੇਸ ਹੁਸ਼ਿਆਰਪੁਰ ਦੀ ਅਦਾਲਤ ਚੱਲ ਰਿਹਾ ਇਹ ਰੋਕਿਆ ਜਾਵੇ। ਪਰ ਹਾਈ ਕੋਰਟ ਨੇ 70 ਪੰਨਿਆਂ ਦੇ ਇਸ ਨਾਲ ਇੱਕ ਫੈਸਲੇ ਵਿੱਚ ਕਿਹਾ ਕਿ ਇਹ ਕੇਸ ਜਿਹੜਾ ਆ ਇਹ ਚੱਲਣਾ ਚਾਹੀਦਾ ਹੁਸ਼ਿਆਰਪੁਰ ਦੀ ਅਦਾਲਤ ਵਿੱਚ ਅਤੇ ਪਟੀਸ਼ਨਰ ਖੇੜਾ ਵੱਲੋਂ ਜਿਹੜਾ ਵੀ ਹਲਫੀਆ ਬਿਆਨ ਜਾਂ ਆਪਾਂ ਕਹਿ ਲਈਏ ਕੇਸ ਪਾਇਆ ਗਿਆ ਉਹਦੇ ਵਿੱਚ ਸੱਚਾਈ ਆ ਅਤੇ ਬਾਦਲਾਂ ਉੱਤੇ ਜਿਹੜਾ ਆ ਇਹ ਧਰਾਵਾਂ ਤਹਿਤ ਕੇਸ ਚਲਾਉਣਾ ਚਾਹੀਦਾ ਅਤੇ ਜੇ ਬਣਦੀ ਸਜ਼ਾ ਆ ਉਹ ਮਿਲਣੀ ਚਾਹੀਦੀ ਆ। ਸੋ ਕੇਸ ਦੁਬਾਰਾ ਹੁਸ਼ਿਆਰਪੁਰ ਦੀ ਅਦਾਲਤ ਵਿੱਚ ਚਲਾ ਗਿਆ ਪਰ ਹੁਸ਼ਿਆਰਪੁਰ ਦੀ ਅਦਾਲਤ ਨੇ ਜਾਂ ਸੁਪਰੀਮ ਆਪਾਂ ਹਾਈ ਕੋਰਟ ਨੇ ਕਹਿ ਲਈਏ ਕਿ ਜਿਹੜੀ ਅਗਲੀ ਜਿਹੜੀ ਸੁਣਵਾਈ ਆ ਕੇਸ ਦੀ ਉਹ 8 ਸਤੰਬਰ ਨੂੰ ਮੁਕਰਰ ਕਰਤੀ। ਪਰ ਨਾਲ ਹੀ ਪ੍ਰਕਾਸ਼ ਸਿੰਘ ਬਾਦਲ ਦੀ ਉਮਰ ਦਾ ਤਕਾਜ਼ਾ ਦੇਖਦਿਆਂ ਉਹਨਾਂ ਨੂੰ ਪੇਸ਼ੀ ਤੋਂ ਛੋਟ ਦੇ ਦਿੱਤੀ। ਸੁਖਵੀਰ ਸਿੰਘ ਬਾਦਲ ਅਤੇ ਦਲਜੀਤ ਸਿੰਘ ਚੀਮਾ ਨੂੰ ਅਦਾਲਤ ਪੇਸ਼ ਹੋਣਾ ਪਊਗਾ। ਦੇਖੋ ਅਦਾਲਤ ਨੇ ਉਮਰ ਦਾ ਤਕਾਜ਼ਾ ਦੇਖ ਕੇ ਪ੍ਰਕਾਸ਼ ਸਿੰਘ ਬਾਦਲ ਨੂੰ ਰਾਹਤ ਦੇ ਦਿੱਤੀ ਪਰ ਪ੍ਰਕਾਸ਼ ਸਿੰਘ ਬਾਦਲ ਨੇ ਲੋਕਾਂ 'ਤੇ ਤਰਸ ਕਦੋਂ ਕੀਤਾ ਜਾਂ ਰਾਹਤ ਕਦੋਂ ਦਿੱਤੀ ਇਹ ਸ਼ਾਇਦ ਤੁਹਾਡੇ ਅਤੇ ਸਾਰਿਆਂ ਦੇ ਜਿਹੜੇ ਮਨ ਵਿੱਚ ਇਹ ਸਵਾਲ ਆ। ਹੁਣ ਜਿਹੜੀ ਅਗਲੀ ਗੱਲ ਕਰਨੀ ਬਣਦੀ ਆ ਉਹ ਇਹ ਕਿ ਜਿਹੜਾ ਕੇਸ ਬਲਵੰਤ ਸਿੰਘ ਖੇੜਾ ਨੇ ਦਾਇਰ ਕੀਤਾ ਕੀ ਉਸ ਕੇਸ ਵਿੱਚ ਬਾਦਲਾਂ ਨੂੰ ਕੋਈ ਸਜ਼ਾ ਮਿਲ ਸਕਦੀ ਆ। ਜੋ ਧਰਾਵਾਂ ਦੀ ਗੱਲ ਕਰੀਏ ਤਾਂ ਇਹ ਕਿ ਇਹਦੇ ਵਿੱਚ 7 ਸਾਲ ਜਾਂ ਇਹਦੋਂ ਵੱਧ ਜਿਹੜੀ ਸਜ਼ਾ ਆ ਉਹ ਹੋਣ ਦਾ ਪ੍ਰਾਵਧਾਨ ਆ। ਉਸ ਤੋਂ ਬਿਨਾਂ ਜੁਰਮਾਨਾ ਵੀ ਹੋ ਸਕਦਾ। ਇੱਕ ਜਿਹੜੀ ਅਹਿਮ ਗੱਲ ਇਹ ਆ ਕਿ ਜੋ ਬਲਵੰਤ ਸਿੰਘ ਖੇੜਾ ਵੱਲੋਂ ਜ਼ੋਰ ਵੀ ਲਾਇਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਉੱਤੇ 2022 ਦੀਆਂ ਚੋਣਾਂ ਲੜਨ 'ਤੇ ਰੋਕ ਲਾਈ ਜਾਵੇ। ਸੋ ਜੇ ਜਿਹੜਾ ਫੈਸਲਾ ਆ ਉਹ ਜਿਵੇਂ ਅੰਦਾਜ਼ਾ ਲਾਇਆ ਜਾ ਰਿਹਾ ਉਸ ਪਾਸੇ ਨੂੰ ਤੁਰਦਾ ਤਾਂ ਬਾਦਲਕਿਆਂ ਨੂੰ ਜਿਹੜਾ ਜੇਲ੍ਹ 'ਚ ਵੀ ਜਾਣਾ ਪੈ ਸਕਦਾ, ਸ਼੍ਰੋਮਣੀ ਅਕਾਲੀ ਦਲ 'ਤੇ ਇਲੈਕਸ਼ਨ ਲੜਨ 'ਤੇ ਪਾਬੰਦੀ ਵੀ ਲੱਗ ਸਕਦੀ ਆ ਅਤੇ ਇਸ ਤੋਂ ਬਿਨਾਂ ਜਿਹੜਾ ਆ ਉਹ ਵੱਡਾ ਜੁਰਮਾਨਾ ਵੀ ਦੇਣਾ ਪੈ ਸਕਦਾ। ਪਰ ਇਹਦੇ ਨਾਲ ਇੱਕ ਕੇਸ ਜਿਹੜਾ ਹੋਰ ਜੁੜਿਆ ਹੋਇਆ ਉਹ ਇਹ ਕਿ ਬਲਵੰਤ ਸਿੰਘ ਖੇੜਾ ਵੱਲੋਂ ਇੱਕ ਹੋਰ ਵੱਖਰੇ ਕੇਸ ਰਾਹੀਂ ਸ਼੍ਰੋਮਣੀ ਅਕਾਲੀ ਦਲ ਦੀ ਇਸੇ ਆਧਾਰ 'ਤੇ ਮਾਨਤਾ ਰੱਦ ਕਰਨ ਦੀ ਜਿਹੜੀ ਆ ਉਹ ਮੰਗ ਵੀ ਕੀਤੀ ਗਈ ਆ ਅਤੇ ਇਹ ਕੇਸ ਜਿਹੜਾ ਦੇਸ਼ ਦੀ ਸੁਪਰੀਮ ਕੋਰਟ 'ਚ ਆ। ਜੇ ਦੇਸ਼ ਦੀ ਸੁਪਰੀਮ ਕੋਰਟ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮਾਨਤਾ ਆ ਉਹ ਰੱਦ ਕਰ ਦਿੰਦੀ ਆ ਤਾਂ ਜਿਹੜੀ ਪੰਜਾਬ ਦੀ ਸਿਆਸਤ ਆ ਉਹਦੀ ਤਸਵੀਰ ਬਿਲਕੁਲ ਬਦਲ ਜਾਵੇਗੀ। ਦੇਖੋ ਬਾਦਲਕਿਆਂ ਉੱਤੇ ਇੱਕ ਨਹੀਂ ਕਈ ਹੋਰ ਕੇਸ ਵੀ ਚੱਲਦੇ ਆ। ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਹੁਰਮਤੀ ਨਾਲ ਜੁੜਿਆ ਕੋਟਕਪੂਰਾ ਗੋਲੀਕਾਂਡ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਵੀ ਜਿਹੜਾ ਆ ਇਹਨਾਂ ਦਾ ਨਾਂ ਵੱਜਦਾ। ਪਰ ਇੱਥੇ ਗੱਲ ਸਪੱਸ਼ਟ ਕਰਨੀ ਜ਼ਰੂਰੀ ਆ ਤੁਹਾਡੇ ਲਈ ਕਿ ਜਿਹੜੀ ਕੋਟਕਪੂਰਾ ਗੋਲੀਕਾਂਡ ਦੀ FIR ਆ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਵੀਰ ਸਿੰਘ ਬਾਦਲ ਜਾਂ ਸੁਮੇਧ ਸੈਣੀ ਦਾ ਨਾਂ ਨਹੀਂ ਹੈ। ਅਗਲੀ ਗੱਲ ਇਹ ਕਿ ਜਿਹੜੀ ਸਿੱਟ ਨੇ ਪਹਿਲੀ ਰਿਪੋਰਟ ਦਿੱਤੀ ਸੀਗੀ ਜਿਹਦੇ ਵਿੱਚ ਕਿਹਾ ਜਾਂਦਾ ਕਿ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ, ਉਹ ਜਿਹੜੀ ਰਿਪੋਰਟ ਆ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਪਹਿਲਾਂ ਹੀ ਰੱਦ ਕੀਤੀ ਜਾ ਚੁੱਕੀ ਆ। ਪਰ ਲੋਕ ਜਿਹੜੇ ਆ ਉਹ ਚਾਹੁੰਦੇ ਆ ਕਿ ਸਾਡੇ ਨਾਲ ਫਰੋਡ ਕਰਨ ਵਾਲਿਆਂ, ਸੰਵਿਧਾਨ ਨਾਲ ਧੋਖਾ ਕਰਨ ਵਾਲਿਆਂ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੀ ਬੇਹੁਰਮਤੀ ਕਰਨ ਵਾਲੇ ਆ ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਬੁੱਢੀ ਵਾਰੀ ਲੋਕ ਜਦੋਂ ਕੋਈ ਕੁਝ ਜਿਹੜਾ ਚਾਨਣ ਨਹੀਂ ਦੱਸਦਾ ਤਾਂ ਉਹ ਇਹ ਕਹਿ ਕੇ ਵੀ ਮਨ ਨੂੰ ਤਲਾਸ ਦੇ ਦਿੰਦੇ ਕਿ ਜੇ ਇਸ ਅਦਾਲਤ ਨਹੀਂ ਤਾਂ ਘੱਟੋ ਘੱਟ ਜਿਹੜੀ ਉੱਪਰਲੀ ਅਦਾਲਤ ਆ ਉਹਦੇ ਵਿੱਚ ਇਨਸਾਫ ਜ਼ਰੂਰ ਹੋਊਗਾ। ਪਰ ਇਸ ਟੋਟਲ ਵਰਤਾਰੇ ਵਿੱਚ ਮੈਂ ਇੱਕ ਹੋਰ ਕੇਸ ਦਾ ਜਿਹੜਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਸਮਝਦਾ, ਉਹ ਇਹ ਕਿ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੂੰ ਜੇਲ੍ਹ ਜਾਣਾ ਪੈ ਗਿਆ ਸੀ। 78 ਕਰੋੜ ਦੇ ਗਬਨ ਦੇ ਦੋਸ਼ਾਂ ਹੇਠ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪਹਿਲੀ ਸਰਕਾਰ ਵੇਲੇ 1 ਦਸੰਬਰ 2003 ਨੂੰ ਬਾਦਲਾਂ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਸੀ। ਕੇਸ ਜਿਹੜਾ ਉਹ ਚੱਲਿਆ ਸੀਗਾ ਰੋਪੜ ਦੀ ਅਦਾਲਤ ਵਿੱਚ ਅਤੇ ਬਾਦਲਾਂ ਨੂੰ ਅਰੈਸਟ ਕਰਨ ਤੋਂ ਬਾਅਦ ਭੇਜਿਆ ਗਿਆ ਸੀ ਪਟਿਆਲਾ ਦੀ ਜੇਲ੍ਹ ਵਿੱਚ। ਤੁਹਾਡੇ ਮਨ 'ਚ ਹੋਣਾ, ਤੁਹਾਨੂੰ ਸ਼ਾਇਦ ਬਹੁਤਿਆਂ ਨੂੰ ਯਾਦ ਹੋਣਾ ਕਿ ਇਹ ਜਦੋਂ ਬਾਦਲ ਜੇਲ੍ਹ 'ਚ ਰਹੇ ਆ ਉਦੋਂ ਇੱਕ ਗੱਲ ਬੜੀ ਜਿਹੜੀ ਹਲਕੀ ਫੁਲਕੀ ਜਿਹੜੀ ਆ ਉਹ ਚਰਚਾ ਸੀ, ਚਾਹੇ ਹੈ ਅਸਲੀਅਤ ਆ, ਔਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਮੰਨੀ ਵੀ ਸੀ
कि श्रोमणी अकाली दल के प्रधान जिहड़े उस वेले मैंबर पार्लीमेंट से गए उन्हां नूं कोक ते पीजा बहुत पसंद सी। सो कैप्टन अमरिंदर सिंह मुख्यमंत्री हुंदियां सुखबीर बादल नूं पटियाला दी सेंट्रल जेल विच कोक ते पीजा पहुँचाउंदे रहे आ। इह गल अमरिंदर सिंह दे मूहों मैं आप जिहड़ी आ उह सुणी आ, ते उन्हां ने बड़ा जिहड़ा आ जदों किसी एक सांझे मीडिया दे सामने एक सांझे स्टेज ते बैठे सन ते सुखबीर ने जदों बयान कर दिता सी कि अमरिंदर सिंह ने सानू जेल सुट दिता, तो अमरिंदर सिंह ने उस वेले जिहड़ा बड़ा हसक जवाब दिता सी कि काका जी याद कर जे मैं जेल सुटिया तो तैनू कोक ते पीजा भी मैं ही भेजदा रहा। सो हुण जिहड़ी गल असल मुद्दे वल आपां आईए तां इह कि प्रकाश सिंह बादल वैसे जो एक वक्री मैं जानकारी देना कि क्लेम करते हैं कि मैं 17 साल जेल च रहा। आपां इह भी कह दईए कि नैशनल मंडेला तो बाद जे किसी ने सब तो वड्डी सियासी जेल कट्टी आ तां उह प्रकाश सिंह बादल ने। प्रकाश सिंह बादल स्टेज ते अक्सर इस गल दा गुणगान करदे आ कि मैं 17 साल जेल च रहा, पर उन्हां ने जिहड़ी भ्रष्टाचार दे दोषां तहत जेल कट्टी आ उहदा कदे जिक्र नहीं कीता। हुण जिहड़ी गल आपां इस वेले केस आया जे उहदे असली मुद्दे वल आ जाइए तां इह कि की जो धरावां दे तहत लगदा कि प्रकाश सिंह बादल सुखबीर सिंह बादल जां डॉक्टर दलजीत सिंह चीमा नूं जेल जाना जा पै सकदा, तां आपां जदों धरावां दी गल करांगे जां आपां जिहड़ी केस आ उहदी मजबूती दी गल करांगे तां सारा जवाब जिहड़ा आ उह हां विच लगूगा। हाँ, इस गल दी इक जिहड़ी होर वड्डी पुष्टि वी हो रही आ ओए कि सुप्रीम कोर्ट ने पिछले दिनी एक जजमेंट दित्ती सी जिहदे विच कहा सीगा कि सियासी नेतावां दे खिलाफ जिहड़े केस दायर कीते गए जा चुके आ उह वापस नहीं लै जा सकदे, ते सुप्रीम कोर्ट ने इह वी कह दित्ता सी कि इन्हां केसां दी ट्रायल जिहड़ी आ उह स्पीडी कीती जावे, भाव तेजी नाल चला के छेती निपटारा कीता जावे। हाई कोर्ट ने भी जिहड़ा आ एक वक्खरा फैसला सुनाया सी उसे फैसले नूं आधार मान के सुप्रीम कोर्ट दे नूं कि जिहड़ी स्पीडी रिकवरी आ उह सियासी केसां विच होणी चाहीदी आ, क्योंकि सारे असीं तुसीं सारे अदालतां कह लईए इह महसूस करदियां कि अदालतां दी ढिल मिठ करके जिहड़े वड्डे वड्डे नेता आ उह बचदे रहि जांदे आ। पर मैं इत्थे जिहड़ा तुहाडे नाल इक मसला होर सांझा करना जरूरी समझदा उह इह कि केस चल रहा पंजाब दी हुशियारपुर दी अदालत विच, पंजाब दीआं अदालतां विच जजां दी जिन्नी गिणती चाहीदी आ उहदे नालों 203 जज घट ने, ते पंजाब दीआं वख-वख अदालतां विच 14,11,000 केस पहले ही लमकदे आ रहे आ। आपां गल हाई कोर्ट दी कर लईए तां इत्थे वी 86 विच्चों 37 जज घट आ, ते 6,40,000 तों वध केस जिहड़े आ ਉਹ ਬੜੇ ਚਿਰਾਂ ਤੋਂ ਸੁਣਵਾਈ ਲਈ ਲਮਕਦੇ ਆ ਰਹੇ ਆ। ਔਰ ਜੇ ਆਪਾਂ ਡਿਟੇਲ 'ਚ ਜਾਈਏ ਤਾਂ ਇਹ ਕਿ ਬਹੁਤ ਸਾਰੇ ਕੇਸ ਜਿਹੜੇ ਆ ਉਹ ਕਈ ਕਈ ਦਹਾਕਿਆਂ ਤੋਂ ਲਟਕਦੇ ਆ ਰਹੇ ਆ, ਔਰ ਅਜਿਹੇ ਕੇਸ ਵੀ ਆ ਜਿੱਥੇ ਜਿਹੜਾ ਪਟੀਸ਼ਨਰ ਆ ਜਾਂ ਜਿਹੜਾ ਅਕਿਊਜ਼ਡ ਆ ਉਹ ਇਸ ਦੁਨੀਆ 'ਤੇ ਨਹੀਂ ਰਿਹਾ ਅਤੇ ਜਿਹੜਾ ਕੇਸ ਜਿਹੜਾ ਆ ਉਹ ਲਮਕ ਰਿਹਾ। ਪਰ ਇੱਕ ਹੋਰ ਗੱਲ ਜਿਹੜਾ ਸ਼ਾਇਦ ਮੈਂ ਅਦਾਲਤ ਤੋਂ ਬਚ ਕੇ ਕਰਨਾ ਚਾਹਾਂ, ਪਰ ਹੈ ਲੋਕਾਂ 'ਤੇ ਮੂੰਹ 'ਤੇ ਆ ਰਹੀ ਸੱਚਾਈ ਕਿ ਪੋਲੀਟੀਕਲ ਲੋਕਾਂ ਦੇ ਖਿਲਾਫ਼ ਬਹੁਤ ਕੇਸ ਚੱਲੇ ਆ, ਪਰ ਕਿਸੇ ਵੀ ਕੇਸ ਜਿਹੜਾ ਆ ਸਵਾਏ ਅੱਕਾ ਪ੍ਰਕਾਸ਼ ਸਿੰਘ ਬਾਦਲ ਜਦੋਂ ਜੇਲ੍ਹ ਗਏ ਆ ਉਹਨੂੰ ਛੱਡ ਕੇ ਕੋਈ ਅਜਿਹਾ ਫੈਸਲਾ ਨਹੀਂ ਸੁਣਾਇਆ ਗਿਆ ਜਿਹੜਾ ਇਤਿਹਾਸਕ ਹੋ ਸਕੇ, ਜਾਂ ਜਿਵੇਂ ਕਿ ਸਮਝਿਆ ਜਾਵੇ ਕਿ ਜਿਵੇਂ ਲਾਲੂ ਯਾਦਵ ਜੇਲ੍ਹ ਗਿਆ ਸੀ ਜਾਂ ਓਮ ਪ੍ਰਕਾਸ਼ ਚਟਾਲਾ ਜੇਲ੍ਹ ਗਿਆ ਸੀ ਪੰਜਾਬ ਵਿੱਚ ਕੁਝ ਅਜਿਹਾ ਵਾਪਰਿਆ ਹੋ ਜਾਵੇ। ਮੈਂ ਵੱਖ ਵੱਖ ਇਸ ਮਾਮਲੇ ਨੂੰ ਲੈ ਕੇ ਜਿਹੜਾ ਵੱਖ ਵੱਖ ਵਕੀਲਾਂ ਨਾਲ ਵੱਖ ਵੱਖ ਸਿਆਸੀ ਨੇਤਾਵਾਂ ਨਾਲ ਜਿਹੜਾ ਆ ਉਹ ਗੱਲਬਾਤ ਕੀਤੀ ਆ, ਉਹਨਾਂ ਦੇ ਵਿਚਾਰ ਲਏ ਆ। ਕਈ ਸਾਰੇ ਵਕੀਲਾਂ ਅਤੇ ਜਿਹੜੇ ਸਿਆਸੀ ਮਾਹਰ ਆ ਉਹਨਾਂ ਦਾ ਇਹ ਕਹਿਣਾ ਕਿ ਸਿਆਸੀ ਨੇਤਾਵਾਂ ਦੀ ਜਿਹੜੀ ਪਕੜ ਆ ਉਹ ਐਡੀ ਮਜ਼ਬੂਤ ਆ ਕਿ ਉਹ ਸੰਵਿਧਾਨ ਨੂੰ ਧੋਖਾ ਦੇ ਕੇ ਅਦਾਲਤ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਲੋਕਾਂ ਨਾਲ ਫਰੋਡ ਕਰਕੇ ਬਚ ਜਾਂਦੇ ਆ। ਉਹ ਕਿਹੜੀ ਪਕੜ ਆ, ਉਹ ਕਿਹੜਾ ਕਿੱਲਾ ਆ ਜਿਹਨੂੰ ਲੈ ਕੇ ਸਾਡੇ ਸਿਆਸੀ ਨੇਤਾ ਹੁਣ ਤੱਕ ਬਚਦੇ ਆ ਰਹੇ ਆ, ਉਹ ਕਿਹੜੀ ਛਤਰੀ ਆ ਜਿਹੜੀ ਇਹਨਾਂ ਨੂੰ ਤਪ ਦੀ ਧੁੱਪ ਵਿੱਚੋਂ ਜਿਹੜੀ ਆ ਬਚਾ ਲੈਂਦੀ ਆ,
ਇਹ ਸਵਾਲ ਮੈਂ ਤੁਹਾਡੇ 'ਤੇ ਛੱਡਦਾ। ਅੱਜ ਦੀ ਖਾਲਸ ਚਰਚਾ ਵਿੱਚ ਇੰਨਾ ਹੀ ਕਾਫੀ। ਸੋਮਵਾਰ ਨੂੰ ਮਿਲਾਂਗੇ ਇੱਕ ਨਵੇਂ ਅਤੇ ਭਖਵੇਂ ਮੁੱਦੇ ਨੂੰ ਲੈ ਕੇ। ਤਦ ਤੱਕ ਤੁਸੀਂ ਮੈਨੂੰ ਕਮਲਜੀਤ ਸਿੰਘ ਬਨਵੈਦ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਸ਼ੁਕਰੀਆ, ਮਿਹਰਬਾਨੀ, ਤੰਦਰੁਸਤ ਰਹੋ, ਇੰਜੋਏ ਕਰੋ।